सारे ही जमातियां नूं प्यार भरी सत श्री अकाल। आओ शुरू करिए जमात 11वीं बुल्ले शाह दी अगली काफी मूँह आई बात ना रहिंदी है। इस काफी विच बुल्ले शाह दसदा है कि कर जेकर अपने रब नाल इकमिकता दा अनुभव है जो उन्दे संबंधी झूठ कहिंदा है ता वह बस जांदा है, और जे कि उन्हें सच कहता जड़े मुले मुलाने है वह उन्होंने छड़नगे नहीं। परंतु यह जी रबी अनुभव की गल है और जोड़ा आ सच है ये की कहते जबान तो आए बिना नहीं रह सकता भाई, जबान तो आए बिना नहीं रह सकता, उसका प्रगटा हो के रहेगा। आओ देखते हैं उन्होंने गलों में की है। आओ शुरू करिए प्रसंग मूँह आई बात ना रही है प्रसंग। यह काव्य सत्रा साड़ी पंजाबी दी पाठ पुस्तक पंजाबी साहित्य दर्पण भाग पहला विच दर्ज बुल्ले शाह दी रचना मूँह आई बात ना रहिंदी है विचों लईयां गईयां हन। और इस काफी विच उसने अपने सूफी विचारां नूं रूहानी पंध नाल संबंधित करके कुछ हकीकतां नूं बयान किया है, और उसने कहा कि जिहड़ा परमात्मा नाल मेरी इकमिकता दी अवस्था है वह जिहड़ी गल है और सच एक बार जो मूँह ते आ जावे वह छुपिया नहीं रहिंदा, वह बयान होके रहेगा। व्याख्या पई इस दी, झूठ आँखां ते कुछ बचदा है, सच आँखां ते भामण मचदा है। जी दोहां गल्लां तो जचदा है, जच जच के जीभा कहिंदी है मूँह आई बात ना रहिंदी है, मूँह आई बात ना रहिंदी है। बुल्ले शाह कहिंदा है झूठ आँखां ते कुछ बचदा है, सच आँखां ते भामण मचदा है। भाई बुल्ले शाह कहिंदा कि जेकर मैं रब नाल अपनी इकमिकता दे अनुभव संबंधी झूठ आखदा तो कुछ बच जावे, क्योंकि इस अवस्था दे विच जिहड़ा बुल्ला है वह परमात्मा नाल इकमिक हो गया। हुण वह कहिंदा कि इकमिकता की गल जे मैं लोगों नूं दसदा तो फिर की हुंदा कि भांबड़ मचदा, सच आखां ते भांबड़ मचदा। जे मैं सच्ची गल इन्हां नूं दसदा मुल्ले मलाणियां नूं तां इन्हां दे दिल च अग लगदी है, भी एवें हो नहीं सकदा, रौला पैंदा है। झूठ आँखां ते कुछ बचदा, और जे मैं झूठ कह देवां तो भैया कुछ बच सकदा। जी दोहां गल्लां तो जचदा, परंतु मेरे मन दे अंदर दोहां गल्लां करन तो ही झिझक है। जी दोहां गल्लां तो जचदा है, मन दे अंदर दोहां गल्लां करन दा मन है, दोहां गल्लां करना चाहता है और दोहां गल्लां करन तो झिझकदा है भाई। जच जच के जीभा कहिंदी है, और ए पर इस झिझक नूं छड़दी होई मेरी जीभ कहिंदी है कि मैं उस परमात्मा ने इकमिकता पा ली है, और जिहड़ी मूँह च आई गल है मूँह च आई सच्ची गल रुकदी नहीं, सगों वह मूँह तो बाहर निकल ही आती है। इस विचार दसिया है भाई इस दे अंदर, क्योंकि इस अवस्था च बुल्ले शाह ने परमात्मा नाल आत्मा ते परमात्मा इकमिकता की अवस्था हो गई है। हुण जे वह झूठ बोलता तो कुछ बच जाएगा, जे सच बोलेगा तो मुल्ले मिलाने काजी लोग है जिहड़े वह मचणगे कुछ छड्डणगे नहीं। पर हुण दोनों गल्लां करन तो झिझकदा है, पर सच है जिहड़ा वह बयान होए बिना नहीं रह सकता, मूँह च आई सच्ची गल रुकदी नहीं सगों वह मूँह तो बाहर निकल ही जाती है। जिस पाया भेद कलंदर दा राह खोजिया अपने अंदर दा, जिसने उस परमात्मा दा भेद पा लिया है भाई। कलंदर फकीरी दा एक विशेष दर्जा, मुसलमान फकीरां दे पंज दर्जियां विचों एक है कलंदर दा दर्जा। कहिंदा जिसने जिस फकीर ने उस परमात्मा दा भेद पा लिया है राह खोजिया अपने अंदर दा, उसने अपने अंदर जो परमात्मा बसया होया है उनका राह खोज लिया, ओ वासी है हर मंदर दा सुख मंदर दा, ओ वासी है सुख मंदर दा, ओ जेड़ा बंदा है सुखां दा वासी है, सुखां नूं प्राप्त हो जांदे है भाई सुखां दे मंदर अंदर रहण लग जांदा है, जिथे कोई ना चढ़दी लैंदी है
ਉੱਥੇ ਜਾ ਕੇ ਕੋਈ ਚੜਦੀ ਲੰਦੀ ਨਹੀਂ ਹੈ, ਕਿਸੇ ਪ੍ਰਕਾਰ ਦੀ ਕੋਈ ਇੱਜ਼ਤ ਨਹੀਂ, ਕੋਈ ਬੇਇੱਜ਼ਤੀ ਨਹੀਂ, ਕਿਸੇ ਪ੍ਰਕਾਰ ਦੀ ਕੋਈ ਪਰਵਾਹ ਨਹੀਂ। ਪਰੰਤੂ ਮੇਰੇ ਮੂੰਹ 'ਚ ਆਈ ਇਹ ਸੱਚੀ ਗੱਲ ਹੈ, ਬਾਹਰ ਨਿਕਲੇ ਬਗੈਰ ਨਹੀਂ ਰਹਿ ਸਕਦੀ। ਇੱਕ ਲਾਜ਼ਮ ਬਾਤ ਅਦਬ ਦੀ ਏ, ਲਾਜ਼ਮ ਜ਼ਰੂਰੀ ਲਾਜ਼ਮੀ, ਅਦਬ ਆਦਰ ਸਤਿਕਾਰ, ਇੱਕ ਲਾਜ਼ਮ ਬਾਤ ਅਦਬ ਦੀ ਹੈ। ਇੱਕ ਸਿਆਣੀ ਤੇ ਜ਼ਰੂਰੀ ਗੱਲ ਹੈ, ਸਾਨੂੰ ਬਾਤ ਮਾਲੂਮੀ ਸਭ ਦੀ ਹੈ, ਸਾਨੂੰ ਸਾਰਿਆਂ ਦੀ ਗੱਲ ਮਾਲੂਮ ਹੈ। ਮੈਨੂੰ ਇਹ ਸਾਰੀ ਗੱਲ ਦਾ ਪਤਾ ਲੱਗ ਗਿਆ। ਕੀ ਪਤਾ ਲੱਗ ਗਿਆ? ਹਰ ਹਰ ਵਿੱਚ ਮੂਰਤ ਸਭ ਦੀ ਹੈ, ਹਰ ਹਰ ਵਿੱਚ ਸੂਰਤ ਸਭ ਰੱਬ ਦੀ ਹੈ। ਹਰ ਕਿਸੇ ਦੇ ਅੰਦਰ, ਹਰ ਹਰ ਦੇ ਅੰਦਰ, ਹਰ ਇੱਕ ਦੇ ਅੰਦਰ ਜਿਹੜੀ ਸੂਰਤ ਹੈ ਉਹ ਰੱਬ ਦੀ ਹੈ। ਰੱਬ ਹਰ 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 ਇੱਕ ਦੇ ਅੰਦਰ ਵਸਿਆ ਹੋਇਆ, ਕਿਤੇ ਜਾਹਰ ਕਿਤੇ ਛੁਪੇਂਦਾ ਹੈ। ਕਿਤੇ ਤਾਂ ਉਹ ਜਾਹਰ ਹੈ, ਪ੍ਰਗਟ ਹੈ, ਪ੍ਰਤੱਖ ਹੈ, ਔਰ ਕਿਤੇ ਛੁਪਿਆ ਹੋਇਆ ਹੈ। ਇਹ ਜਿਹੜੀ ਸੱਚੀ ਗੱਲ ਮੈਨੂੰ ਪਤਾ ਲੱਗ ਗਈ ਹੈ, ਮੇਰੇ ਮੂੰਹ ਵਿੱਚ ਆਈ ਇਹ ਸੱਚੀ ਗੱਲ, ਰੁਕ ਨਹੀਂ ਸਕਦੀ ਪਈ। ਇਸ ਨੂੰ ਦੁਬਾਰਾ ਵੇਖਦੇ ਹਾਂ। ਬੁੱਲੇ ਸ਼ਾਹ ਕਹਿੰਦਾ ਹੈ ਕਿ ਇਹ ਇੱਕ ਸਿਆਣੀ ਤੇ ਜ਼ਰੂਰੀ ਗੱਲ ਹੈ, ਅਤੇ ਮੈਨੂੰ ਇਹ ਸਾਰੀ ਗੱਲ ਦਾ ਪਤਾ ਹੈ ਕਿ ਹਰ ਚੀਜ਼ ਵਿੱਚ ਰੱਬ ਦੀ ਸੂਰਤ ਹੈ, ਇਹ ਕਿਤੇ ਜ਼ਾਹਰ ਹੈ ਔਰ ਕਿਤੇ ਛੁਪੀ ਹੋਈ ਹੈ। ਮੇਰੇ ਮੂੰਹ ਵਿੱਚ ਆਈ ਹੈ ਸੱਚੀ ਗੱਲ, ਰੁਕੇ ਬਗੈਰ ਨਹੀਂ ਰਹਿੰਦੀ ਭਾਈ, ਨਹੀਂ ਰਹਿੰਦੀ। ਹਾਂਜੀ, ਹੁਣ ਆਪਾਂ ਦੁਬਾਰਾ ਵੇਖ ਲੈਂਦੇ ਹਾਂ ਇਸ ਨੂੰ। ਕੁਝ ਗੱਲਾਂ ਨੇ ਜੋ ਉਹਨੂੰ ਵੇਖ ਲਈਏ ਭਾਈ। ਮੂੰਹ ਆਈ ਬਾਤ ਨਾ ਰਹਿੰਦੀ ਹੈ। ਆਲੂ ਜੀ, ਹੁਣ ਸਾਰਾ ਵੇਖਦਾ ਪਿਆ, ਆਓ ਸ਼ੁਰੂ ਕਰੀਏ ਵਿਆਖਿਆ। ਜਾਂ ਫਿਰ ਕਹਿ ਦਈਏ ਕਿ ਬੁੱਲੇ ਸ਼ਾਹ ਦੀ ਰਚਿਤ ਕਾਫੀ ਮੂੰਹ ਆਈ ਬਾਤ ਨਾ ਰਹਿੰਦੀ ਹੈ ਦਾ ਵਿਸ਼ਾ ਵਸਤੂ ਲਿਖੋ। ਜਾਂ ਪ੍ਰਸ਼ਨ ਐਵੇਂ ਪੁੱਛਿਆ ਜਾ ਸਕਦਾ, ਮੂੰਹ ਆਈ ਬਾਤ ਨਾ ਰਹਿੰਦੀ ਹੈ ਕਾਫੀ ਦਾ ਸਾਰ ਲਿਖੋ। ਜਦੋਂ ਇਹ ਗੱਲਾਂ ਆ ਜਾਣ ਤਾਂ ਉੱਤਰ ਉਹ ਵਿਆਖਿਆ ਵਾਲਾ ਹੀ ਹੋਵੇਗਾ। ਦੁਬਾਰਾ ਫਿਰ ਵੇਖ ਲਓ ਇਸ ਦੇ ਉੱਤਰ ਦੇ ਰੂਪ 'ਚ ਉੱਤਰ ਨੂੰ। ਮੂੰਹ ਆਈ ਬਾਤ ਨਾ ਰਹਿੰਦੀ ਹੈ ਕਾਫੀ ਬੁੱਲੇ ਸ਼ਾਹ ਦੀ ਰਚਨਾ ਹੈ। ਇਸ ਵਿੱਚ ਉਸਨੇ ਆਪਣੀ ਸੂਫੀ ਵਿਚਾਰਾਂ ਅਨੁਸਾਰ ਰੂਹਾਨੀ ਅਨੁਭਵ ਨਾਲ ਸੰਬੰਧਿਤ ਕੁਝ ਹਕੀਕਤਾਂ ਨੂੰ ਬਿਆਨ ਕੀਤਾ ਹੈ। ਇਸ ਵਿੱਚ ਉਸਨੇ ਰੱਬ, ਇਸ਼ਕ, ਫਕੀਰੀ ਤੇ ਦੁਨੀਆਂ ਬਾਰੇ ਵਿਚਾਰ ਪੇਸ਼ ਕੀਤੇ ਹੈ। ਬੁੱਲੇ ਸ਼ਾਹ ਕਹਿੰਦਾ ਹੈ ਕਿ ਜੇਕਰ ਉਹ ਰੱਬੀ ਅਨੁਭਵ ਬਾਰੇ ਝੂਠ ਕਹਿੰਦਾ ਤਾਂ ਕੁਝ ਬਚਾਅ ਹੋ ਸਕਦਾ ਹੈ, ਪਰ ਜੇਕਰ ਉਹ ਸੱਚ ਕਹਿੰਦਾ ਤਾਂ ਉਹ ਕਿਸੇ ਨੂੰ ਚੰਗਾ ਨਹੀਂ ਲੱਗੇਗਾ। ਇਹਨੂੰ ਸੁਣ ਕੇ ਜਿਹੜੇ ਧਾਰਮਿਕ ਕੱਟੜਵਾਦੀ ਲੋਕ ਹੈ ਉਹਨਾਂ ਦੇ ਮਨਾਂ ਵਿੱਚ ਭਾਂਬੜ ਮਚ ਜਾਏਗਾ। ਇਸ ਕਰਕੇ ਉਸਦਾ ਦਿਲ ਦੋਹਾਂ ਗੱਲਾਂ ਨੂੰ ਕਰਨ ਤੋਂ ਰੁਕਦਾ ਹੈ। ਉਹ ਰੁਕ ਰੁਕ ਕੇ ਉਸਦੀ ਜੀਵਾ ਇਹ ਕਹਿੰਦੀ ਹੈ ਕਿ ਮੂੰਹ 'ਚ ਆਈ ਸੱਚੀ ਗੱਲ ਰੁਕਦੀ ਨਹੀਂ, ਇਹ ਤਾਂ ਮੂੰਹ ਤੋਂ ਬਾਹਰ ਆ ਕੇ ਰਵੇਗੀ। ਬੁੱਲੇ ਸ਼ਾਹ ਦੇ ਅਨੁਭਵ ਅਨੁਸਾਰ ਜਿਸ ਮਨੁੱਖ ਨੇ ਸ੍ਰਿਸ਼ਟੀ ਦੇ ਸਿਰਜਣਹਾਰ ਰੱਬ ਦਾ ਭੇਤ ਪਾ ਲਿਆ, ਆਪਣੇ ਅੰਦਰ ਰੱਬ ਦੀ ਭਾਲ ਦਾ ਰਾਹ ਖੋਜ ਲਿਆ, ਉਹ ਆਦਮੀ ਸੁੱਖ ਮੰਦਰ ਦਾ ਵਾਸੀ ਹੈ। ਉਹ ਸੁੱਖ ਮੰਦਰ ਵਿੱਚ ਵਸਦੇ ਆ, ਉਸਦੇ ਮਨ ਉੱਪਰ ਕਿਸੇ ਪ੍ਰਕਾਰ ਦੀ ਕੋਈ ਉਤਾਰ ਚੜ੍ਹਾ ਲੱਥੀ ਚੜੀ ਨਹੀਂ ਹੈ, ਕੋਈ ਅਸਰ ਨਹੀਂ ਹੈ। ਇੱਕ ਸਿਆਣੀ ਗੱਲ ਇਹ ਹੈ ਕਿ ਹਰ ਚੀਜ਼ ਵਿੱਚ ਰੱਬ ਦੀ ਸੂਰਤ ਮੌਜੂਦ ਹੈ, ਪਰ ਇਹ ਕਿਤੇ ਜਾ ਰਿਹਾ ਹੈ ਕਿਤੇ ਛੁਪੀ ਹੋਈ ਹੈ, ਔਰ ਮੈਂ ਇਹ ਸੱਚ ਹੈ ਜੋ ਕਹੇ ਬਿਨਾਂ ਨਹੀਂ ਰਹਿ ਸਕਦਾ ਭਾਈ। ਇਹ ਸੱਚੀ ਗੱਲ ਮੇਰੇ ਮੂੰਹ ਤੋਂ ਰੁਕਦੀ ਨਹੀਂ, ਇਹ ਬਾਹਰ ਆਵੇਗੀ। ਇਹਦਾ ਸਾਰ ਵੇਖ ਲੈਂਦੇ ਹਾਂ ਭਾਈ। ਮੂੰਹ ਆਈ ਬਾਤ ਨਾ ਰਹਿੰਦੀ ਏ ਕਾਫੀ ਦਾ ਸਾਰ ਲਿਖੋ, ਕੇਂਦਰੀ ਭਾਵ ਲਿਖੋ ਭਾਈ। ਸਾਰ ਆਪਾਂ ਕਰ ਲਿਆ, ਕੇਂਦਰੀ ਭਾਵ ਲਿਖੋ। ਤੇ ਇਸ ਵਿੱਚ ਕਵੀ ਨੇ ਮੂੰਹ ਆਈ ਬਾਤ ਨਾ ਰਹਿੰਦੀ ਏ ਕਾਫੀ ਬੁੱਲੇ ਸ਼ਾਹ ਦੀ ਹੈ। ਇਸ ਵਿੱਚ ਕਵੀ ਲਈ ਰੱਬ ਸੰਬੰਧੀ ਸੱਚੇ ਅਨੁਭਵ ਨੂੰ ਪ੍ਰਗਟ ਨਾ ਕਰਨਾ ਅਸੰਭਵ ਹੈ, ਪਰ ਇਸ ਨੂੰ ਸਰਈ ਮੁਲਾਣੇ ਬਰਦਾਸ਼ਤ ਨਹੀਂ ਕਰਨਗੇ। ਉਂਝ ਇਸ ਤੋਂ ਵਾਂਝੇ ਰਹਿ ਕੇ ਉਹ ਭਟਕਣਾ ਵਿੱਚ ਪਏ ਰਹਿੰਦੇ ਨੇ ਤੇ ਆਪਣੇ ਅੰਦਰ ਵਸਦੇ ਰੱਬ ਦੀ ਪਛਾਣ ਨਹੀਂ ਕਰ ਸਕਦੇ। ਤੇ ਆਪਣੇ ਅੰਦਰ ਵਸੇ ਰੱਬ ਦੀ ਪਛਾਣ ਕਰ ਲਓ ਤੇ ਤੁਸੀਂ ਰੱਬ ਨੂੰ ਪਾ ਲਓਗੇ। ਔਰ ਰੱਬ ਹੈ ਉਹ ਹਰ ਇੱਕ ਦੇ ਅੰਦਰ, ਸਾਰਿਆਂ ਅੰਦਰ ਰੱਬ ਵਸਿਆ, ਸਾਰੇ ਦੀ ਸੂਰਤ ਹੈ, ਉਹ ਰੱਬ ਦੀ ਸੂਰਤ ਹੈ। ਜਿਸ ਨੇ ਆ ਪਾ ਲਿਆ ਉਹਨੇ ਰੱਬ ਪਾ ਲਿਆ। ਇਹ ਸੱਚੀ ਗੱਲ ਪਤਾ ਲੱਗ ਗਈ ਬੁੱਲੇ ਸ਼ਾਹ ਨੂੰ। ਹੁਣ ਮੂੰਹ 'ਚ ਆਈ ਗੱਲ ਰੁਕਦੀ ਨਹੀਂ ਹੈ ਭਾਈ, ਨਹੀਂ ਰੁਕਦੀ।